ਇੱਕੋ ਹੀ ਖੂਨ 'ਚੋਂ ਜਨਮਦਾ ਏ ਸ਼ਰੀਕਾ ਅਤੇ ਭਾਈਚਾਰਾ। ਸ਼ਰੀਕਾ ਅਤੇ ਭਾਈਚਾਰਾ ਉਦੋਂ ਸ਼ਰੀਕੇਬਾਜ਼ੀ ਬਣ ਜਾਵੇ ਜਦ ਭਰਾ ਭਰਾ ਤੋਂ ਵੱਧ ਕੇ ਜ਼ਮੀਨ 'ਤੇ ਹੱਕ ਜਿਤਾਵੇ। ਜ਼ਮੀਨ 'ਤੇ ਪਾਈਆਂ ਵੰਡਾਂ ਦੀਆਂ ਕੱਚੀਆਂ ਜਿਹੀਆਂ ਵੱਟਾਂ, ਜਿਨ੍ਹਾਂ ਪਿੱਛੇ ਲੜ ਲੜ ਮਰ ਗਏ ਜੱਟ ਪੰਜਾਬ 'ਚ ਲੱਖਾਂ। ਜੱਟ ਜ਼ਮੀਨ ਦਾ ਰਿਸ਼ਤਾ ਲੋਕੋ ਸਭ ਰਿਸ਼ਤਿਆਂ ਤੋਂ ਨਿਆਰਾ। ਇਸ ਰਿਸ਼ਤੇ ਵਿੱਚ ਜੱਟਾਂ ਦਾ ਇਤਿਹਾਸ ਸਮਾਇਆ ਸਾਰਾ। ਇਹ ਜ਼ਮੀਨ ਦਿਨ ਰਾਤ ਮੈਨੂੰ ਵਾਜਾਂ ਮਾਰਦੀ ਹੈ, ਕਹਿੰਦੀ ਪੁੱਤ ਪਾ ਹਲ ਤੇ ਵਾਹ ਸਿਆੜ ਮੇਰੀ। ਸ਼ਰੀਕ ਪੜਕਾ ਮਾਰ ਮਾਰ ਕੇ ਕਹਿੰਦੇ ਆ ਕਿ ਹਲਟ ਵਾਲੀ ਜ਼ਮੀਨ ਹੁਣ ਸਾਡੀ ਹੈ ਜਿਹੜੀ ਕਦੇ ਤੁਸੀਂ ਹੋਣੀ ਸੀ। ਹੁਣ ਮੈਂ ਤੁਹਾਨੂੰ ਜ਼ਮੀਨ ਤੋਂ ਹੋਰ ਅੱਡ ਨਹੀਂ ਰਹਿਣ ਦੇਣਾ। ਅੱਜ ਕੇਸ ਦਾ ਫੈਸਲਾ ਆਪਣੇ ਹੱਕ 'ਚ ਹੀ ਹੋਣਾ। ਸ਼ਰੀਕਾਂ ਦੀਆਂ ਪੁੱਛਾਂ ਕਿੱਦਾਂ ਚੁਕਾ ਕੇ ਰੱਖੀ ਦੀਆਂ, ਇਹ ਤਾਂ ਬਸ ਪਾਲੀ ਜੱਟ ਹੀ ਜਾਣਦਾ। ਜੱਸੇ ਨੂੰ ਵੀ ਸਮਝ ਕੇ ਦੱਬਣ ਦੀ ਕੋਸ਼ਿਸ਼ ਨਾ ਕਰ ਲਿਓ। ਜੇ ਜੱਟ ਪੁੰਗਰ ਪਿਆ ਤੁਹਾਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ। ਪਾਲੀ ਪੁੱਤ ਤੁਸੀਂ ਫੇਰ ਨੱਕਾ ਮੁੜ ਲਿਆ, ਵਾਰੀ ਤਾਂ ਸਾਡੀ ਸੀ। ਓਏ ਕੁੱਤੇ ਦੀਆਂ ਪੁੱਛਾਂ ਜੱਸਿਆ, ਇਹ ਨਹੀਂ ਸਿੱਧੀਆਂ ਹੁੰਦੀਆਂ ਵੱਡੇ ਬਿਨਾ। ਚਾਰ ਪੋਤੇ ਆ ਤੇ ਆ ਤੇਰੇ ਦੋ, ਫਿਰ ਵੀ ਹਲਟ ਵਾਲੀ ਜ਼ਮੀਨ ਸੀ ਸਭ ਤੋਂ ਤਗੜੀ, ਉਹ ਤੁਹਾਨੂੰ ਦੇ ਕੇ ਗਿਆ। ਪਹਿਲਾਂ ਸਾਡਾ ਸਾਰਾ ਰੌਲਾ ਜ਼ਮੀਨ ਦਾ ਸੀ, ਹੁਣ ਜਨਾਨੀ ਵੀ ਰਲ ਗਈ, ਹੁਣ ਹੋਈ ਹੈ ਦੁਸ਼ਮਣੀ ਕੁੜੀ। ਮੇਰਾ ਸਬਰ ਨਾ ਪਰਖ ਜੱਸਿਆ, ਨਹੀਂ ਤਾਂ ਲੋਕ ਕਹਿਣਗੇ ਵਿਹੜੇ ਆਇਆ ਸ਼ਰੀਕ ਵੱਢਤਾ। ਬਹੁਤ ਕੀਮਤੀ ਜਾਨਾਂ ਕਮਾਈਆਂ ਇਸ ਮਿੱਟੀ 'ਚ, ਇਹਨੂੰ ਵਾਹੇ ਬਿਨਾਂ ਜੱਸੇ ਦੇ ਕਾਲ 'ਚ ਠੰਡ ਨਹੀਂ ਪੈਣੀ। ਧਰਤੀ ਤੇ ਇੱਥੇ ਹੀ ਸੀ ਤੇ ਇੱਥੇ ਹੀ ਰਹਿ ਜਾਣੀ। ਇਹ ਧਰਤੀ ਤੇ ਇੱਥੇ ਹੀ ਸੀ ਤੇ ਇੱਥੇ ਹੀ ਰਹਿ ਜਾਣੀ।